हेलो गाइस, वेलकम बैक टू अनदर व्लॉग। तो किवें सारे जने? उम्मीद है सारे जने वधिया होंगे, तो मैं भी वधिया वीर। तो अज का व्लॉग आप शुरू कर रहे पैदल यात्रा तो, मतलब सवेर सवेर का टाइम आ, मतलब 5:30 का टाइम आ। ठीक है जी, तो इतों शुरू करते हैं। अज मैं जा रहा दिल्ली, तो तुहानू भी लैके चलांगे। काम के सिलसिले तो जा रहा सी कुछ, ठीक है जी, वो काम वाले वर्किंग वाले ने बुलाया सीगा, तो उत्थे जा रहे हैं। तो तुहानू भी लैके जावांगे, उत्थे कित्थे कित्थे जावांगे, घूमांगे फिरांगे, तुहानू भी दिखावांगे। तो बने रहो व्लॉग दे अंदर तक, मिलते तुहानू लास्ट। वरुण भी आ रहा वा, तो भाई सवेरे सवेरे मैंने तो लगता ऑटो नहीं मिलना यार। फिर अभी सोचा बाइक से जावे, फिर उत्थे अं क्या स्टेशन से बाइक लावे चंगा जान क्या। तो हम देखते हैं, ऑटो का इंतजार कर रहे हैं। तो वरुण का भी जी आ गए हैं। की हाल चाल भाई जी? अपने नाल वरुण जी जुड़ चुके ने। मैं भाई जी कुछ कहना चाहूंगे। बस भाई ट्रेन ना मिस हो जी। नहीं ट्रेन नहीं मिस होंगी, बहुत टाइम पिया वा। ठीक है तो भाई अगे भी आप हम चलते हैं, अगे अगे मिलते हैं तुम। वीर जी ट्रेन साड़ी हो चुकी है लेट, मतलब 6:30 का टाइम सीगा हुंदा, ते हुण आनी हैगी 7:45। 7:45 जा रहे हैं अपना लुधियाना। ठीक है जी, तो चल वीडियो बना लिए फिर देखते हैं की बनता। भाई जी वेट कर करके बस हो गई हुई है, अजे तक ट्रेन नहीं आई पर साड़ी। ठीक है आप घंटा में घंटा सवा घंटा हो गया बैठे हैं इतने, अजे तक ट्रेन नहीं आई, देखो कदों आती है। फिर जाने जी लुधियाना। बंदा किसी चीज़ की भाल कर रहा वा, मिल नहीं रही उन्हूं। वो किधर है ਤੁਸੀਂ ਸਮਝ ਸਕਦੇ ਹੋ ਇਹੋ ਜਿਹੀ ਸਿਚੁਏਸ਼ਨ 'ਚ ਬੰਦਾ ਕਿਸ ਚੀਜ਼ ਦੀ ਭਾਲ ਕਰ ਰਿਹਾ ਹੋਊਗਾ ਜੋ ਖਾਲੀ ਜਗ੍ਹਾ ਤੂੰ ਦੇਖ ਰਿਹਾ ਵਾ। ਉਹ ਕਿੰਨੇ ਨਾਲ ਲੱਗਿਆ ਲੈ ਵੀ ਲੜਾਈ ਹੋ ਗਈ ਉੱਧਰ। ਉਹ ਲੈ ਹੱਥੋਂ ਬਾਈ ਹੋ ਚੱਲੀ ਓਏ, ਹੱਥੋਂ ਬਾਈ ਹੋ ਚੱਲੀ ਉੱਧਰ। ਤੂੰ ਕਿੱਧਰ ਲੱਗਿਆ ਹੋਇਆ ਘੁੰਮਣ? ਚੱਲ ਆ ਜਾ ਇੱਧਰ ਓਏ, बंदे नु मिलदा नहीं पिया जो चीज लभ रहा है। ओके इधर चला जा, इधर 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 ए नहीं डालदा ए, कुछ करके छड्डो। लैला मस्त है, वे किदा आया जी। तो फाइनली दिल्ली पहुंच गए हैं, बड़ी जद्दोजहद लगी हैगी है। कि मतलब कि लेट हो गया आप? एक डेढ़ घंटा यार मत बज गई, मतलब लेट हो वैसे तो 5-6 घंटे जो लगते हो लगते ही है, मतलब सू 7-8 घंटे हो गए गड्डी बैठे बैठे। एक तो सीट भी नहीं मिली, तो देखो ही सीट का साड़ी जी मिली सू शाही। ठीक है तो हम इतने दिल्ली पहुँच गए, हम दिल्ली का एक्सपीरियंस करते हैं कि बाकी साढ़े नाल मुंडे भी है यार, वो दूसरे प्लेटफॉर्म के ने,
ਉਹਨਾਂ ਨੂੰ ਵੀ ਮਿਲਦੇ ਉੱਥੇ ਜਾ ਕੇ ਉਹ ਪਹਿਲਾਂ ਹੀ ਪਹੁੰਚ ਗਏ ਹੋਏ ਨੇ ਸਾਡੇ ਤੋਂ ਤਾਂ ਉੱਥੇ ਜਾ ਕੇ ਮਿਲਦੇ ਉਹਨਾਂ ਨੂੰ ਵੀ ਅਤੇ ਤੁਹਾਨੂੰ ਵੀ ਲੈ ਕੇ ਚੱਲਦੇ ਅੱਗੇ ਲਓ ਜੀ ਦਿੱਲੀ ਦੇ ਰਸ਼ ਵਾਲੇ ਏਰੀਏ ਜਾ ਕੇ ਮਤਲਬ ਹਜੇ ਤਾਂ ਸਟੇਸ਼ਨ ਤੋਂ ਬਾਹਰ ਹੀ ਆਏ ਹਾਂ ਭੀੜ ਭਾੜ ਦੇਖ ਲਓ ਇੱਥੇ ਦੀ ਭਾਈ ਅਸੀਂ ਸੇਫਟੀ ਪੂਰੀ ਕਰ ਲਈ ਹੋਈ ਆ ਵਰੁਣ ਦੇ ਮਰੁਣ ਦੇ ਵਰੁਣ ਦਿਖਾ ਸਾਰਾ ਸਮਾਨ ਸਾਰਾ ਭਾਈ ਅੱਗੇ ਬੈਗ ਇੱਥੇ ਦਾ ਪਤਾ ਹੀ ਹੈ ਹਿਸਾਬ ਕਿਤਾਬ ਕੀ ਆ ਉਹ ਮਾਰ ਲਾ ਹੋਰ ਜਿਹੜੇ ਮਾਰਨੇ ਆ ਕੇ ਲਓ ਜੀ ਆਂਦੇ ਦਾ ਪੂੜੀ ਛੋਲਿਆਂ ਨੂੰ ਭੋਗ ਲੱਗਣ ਲੱਗਿਆ ਵਾ ਭਟੂਰੇ ਮੇਰੇ ਬਣਦੇ ਪਏ ਅੱਜ ਭਟੂਰੇ ਬਣ ਰਹੇ ਸੀਗੇ ਪਰ ਹੁਣ ਦੇਖ ਕੇ ਆਹ ਦੇਖ ਕੇ ਨਾ ਹੁਣ ਕੈਂਸਲ ਕਰਾਤੇ ਆ हाँ तो भाई फाइनली सानू मिल गया रूम यार बड़ी मुश्किल से मिला रूम भी आज मतलब सवेरे साढ़े पले धक्के ही ने क्या नहीं भाई हूँ यार क्या मसा ही रूम मिले तो हम होंगे फ्रैश जी हूँ अभी जाना है मीटिंग से मीटिंग तो बाद फिर देखा किधर घूम जाना वा किधर नहीं मीटिंग तो देते हैं देते यार मीटिंग पाँच बजे का सगा पाँच साढ़े पाँच बजे जाना उस तो बाद घूम जावे फिर तुम भी लैके जावे नाल उदों तक तुम देखो ਮਾਮਾ ਮੈਚ ਚੱਲਦਾ ਪਈ ਦਿਖਾ ਦਿੰਦਾ ਮੈਚ ਉਹਨਾਂ ਨੂੰ ਚੰਗਾ ਯਾਰ ਵਰੁਣ ਲਾਹਨਤ ਹੀ ਹੈ ਵੈਸੇ ਬਾਕੀ ਆਪਣਾ ਰੂਮ ਆ ਜੀ ਨੋਰਮਲ ਹੀ ਆ ਵਾਸ਼ਰੂਮ ਚੱਕ ਠੀਕ ਹੈ ਜੀ ਅਤੇ ਹੁਣ ਅਸੀਂ ਕਰਦੇ ਹਾਂ ਆਰਾਮ ਥੋੜ੍ਹਾ ਜਿਹਾ ਰੈਸਟ ਹੋ ਕਰੀਏ ਥੋੜ੍ਹਾ ਜਿਹਾ ਫਰੈਸ਼ ਹੋਈਏ ਉਸ ਤੋਂ ਬਾਅਦ ਫਿਰ ਤਿਆਰ ਹੋ ਕੇ ਨਿਕਲਣਾ ਵਾ ਯਾਰ ਅੱਜ ਤਾਂ ਸਵੇਰ ਦੀ ਮਾਤੀ ਵੱਜੀ ਹੋਈ ਆ ਚਲੋ ਮਿਲਦੇ ਤੁਹਾਨੂੰ ਅੱਗੇ ਹਾਂਜੀ ਵੀਰ ਕੀ ਹਾਲ ਆ ਤਾਂ ਵੀਰੇ ਅਸੀਂ ਨਾ ਮੰਗਵਾਏ ਹੁਣ ਸੈਂਡਵਿਚ ਇੱਥੇ ਮੈਂ ਕਿਹਾ ਚੱਲ ਭੁੱਖ ਹੀ ਲੱਗੀ ਹੋਈ ਕੁਝ ਖਾ ਲਈਏ ਸੋਰੀ ਮੈਂ ਟੀ ਸ਼ਰਟ ਨਹੀਂ ਪਾਈ ਸੈਂਡਵਿਚ ਬੇਕਾਰ ਸਾਰਾ ਸੈਂਡਵਿਚ ਦਿਖਾ ਲਓ ਆਹ ਗ੍ਰਿਲਡ ਸੈਂਡਵਿਚ ਆ ਜੀ ਸਾਲਾ ਬਿਮਾਰ ਵੀ ਨਾ ਖਾਣ ਦਾ ਸੈਂਡਵਿਚ ਓ ਯਾਰ ਬਈ ਕੁਝ ਤਾਂ ਯਾਰ ਮਾੜਾ ਮੋਟਾ ਤਾਂ ਕਰ ਲਓ ਯਾਰ ਵਿੱਚ ਕੁਝ ਤਾਂ ਪਾ ਦਿਓ ਯਾਰ ਬਿਮਾਰਾਂ ਤੋਂ ਹੀ ਭੈੜਾ ਸਾਨੂੰ ਸੈਂਡਵਿਚ ਖਵਾਤਾ ਵਾ ਦੇਖਦੇ ਹੁਣ ਅੱਗੇ ਹੋਰ ਕੀ ਹੁੰਦਾ ਹੁਣ ਬਾਹਰ ਜਾ ਕੇ ਕੁਝ ਖਾਣਾ ਜਾਣਾ ਮੀਟਿੰਗ ਤੇ ਜਾ ਕੇ ਆਫਿਸ ਦੇਖਦੇ ਆ ਪਹਿਲੀ ਵਾਰੀ ਆਫਿਸ ਵਾਲੇ ਤੇ ਜਾ ਰਹੇ ਆਪਾਂ ਇੱਥੇ ਦਿੱਲੀ ਠੀਕ ਹੈ ਅਜੇ ਤੱਕ ਤਾਂ ਗਏ ਨਹੀਂ ਸੀ ਕਦੇ ਤਾਂ ਆਫਿਸ ਜਾਂਦੇ ਆ ਉੱਥੇ ਜਾ ਕੇ ਦੇਖਦੇ ਕੀ ਹਿਸਾਬ ਕਿਤਾਬ ਹੈਗਾ ਵਾ ਕੀ ਕਹਿੰਦੇ ਆ ਮੀਟਿੰਗ ਦੇ ਵਿੱਚ ਕਾਹਦੇ ਲਈ ਬੁਲਾਇਆ ਸਾਨੂੰ ਨਹੀਂ ਪਤਾ ਜੇ ਜਾ ਕੇ ਦੇਖਦੇ ਤੇ ਕੀ ਹੋ ਗਿਆ ਚਲੋ ਕਰੀਏ ਮੈਟਰੋ ਦੀ ਸਵਾਰੀ ਵਰੁਣ ਦੀ ਪਹਿਲੀ ਵਾਰੀ ਮੈਟਰੋ ਦੀ ਸਵਾਰੀ ਚਲੋ ਜੀ ਆਪਾਂ ਹੈਗੇ ਹਾਂ ਰਾਮ ਕ੍ਰਿਸ਼ਨ ਆਸ਼ਰਮ ਆਸ਼ਰਮ ਮਾਰਗ ਚਲੀ ਗਈ ਕੋਈ ਨਹੀਂ ਦੁਬਾਰਾ ਆ ਜੂਗੀ ਮੇਰੇ ਕੰਮ ਕੀ ਹੈ ਇੱਥੇ ਆਹੀ ਜੋ ਬਾਬਾ ਕਲੈਰਿਟੀ ਕਿੰਨੀ ਆ ਰਹੀ ਹੈ ਯਾਰ ਆਹ ਕੀ ਵੀਡੀਓ ਬਣਾ ਰਹਾ ਅੱਜ ਆ ਗਏ ਜੀ ਆਪਾਂ ਦਿੱਲੀ ਮੈਟਰੋ ਸਟੇਸ਼ਨ ਕਿਹੜਾ ਨਗਰ ਹੈ ਕਿਹੜਾ ਨਗਰ ਸੀਗਾ ਪਹਾੜਗੰਜ ਸੀਗਾ ਵੈਸੇ ਤਾਂ ਇਹ ਪਤਾ ਨਹੀਂ ਕਿਹੜੀ ਆਟਮ ਹੈਗੀ ਆ ਜਗ੍ਹਾ ਦੁਆਰਕਾ ਚਲੋ ਜੀ ਮਿਲਦੇ ਤੁਹਾਨੂੰ ਮੈਟਰੋ 'ਚ ਮੈਟਰੋ ਆ ਗਈ ਹੋਰਨ ਮਾਰਦੀ ਹੈ ਦੌੜ ਹੋ ਰਹੀ ਹੈ ਵੀਰੇ ਇੱਥੇ ਹਾਂਜੀ ਤਾਂ ਅਸੀਂ ਆ ਗਏ ਫੇਰ ਬਾਈ ਜੀ ਕਿੰਨਵੀਂ ਆਪਣੀਆਂ ਮੈਟਰੋ ਤੀਸਰੀ ਤਾਂ ਮੈਟਰੋ ਚੇਂਜ ਕਰ ਕਰਕੇ ਮੱਤ ਵੱਜ ਗਈ ਉਹ ਸਾਡੀ ਪਤਾ ਨਹੀਂ ਅਸੀਂ ਆਫਿਸ ਕਦੋਂ ਪਹੁੰਚਾਂਗੇ ਕਦੋਂ ਤਾਂ ਨਿਕਲਿਆ ਆ ਕਦੇ ਕਹਿੰਦੇ ਆ ਕਿ ਪਿੰਕ ਲਾਈਨ ਕਦੇ ਰੈੱਡ ਲਾਈਨ ਕਦੇ ਕੋਈ ਲਾਈਨ ਠੀਕ ਆ ਲਾਈਨਾਂ ਚੇਂਜ ਕਰੀ ਜਾਂਦੇ ਹਾਂ ਪਰ ਹਜੇ ਤੱਕ ਅਸੀਂ ਪਹੁੰਚ ਨਹੀਂ ਪਾਏ ਦੇਖਦੇ ਆ ਕੇ ਪਹੁੰਚ ਗਏ ਤੁਹਾਨੂੰ ਵੀ ਦਿਖਾਉਂਦੇ ਹਾਂ ਇਹ ਲੇਕਿਨ ਇੱਕ ਗੱਲ ਹੈ ਇੱਥੇ ਦੇ ਯਾਰ ਨਜ਼ਾਰੇ ਅਲੱਗ ਵਾ ਥੋੜ੍ਹੇ ਜਿਹਾ ਕਿ ਡਿਵੈਲਪ ਏਰੀਆ ਹੋਏ ਜ਼ਿਆਦਾ ਹੀ ਕੁਛ ਆਪਣੇ ਨਾਲੋਂ ਤਾਂ ਬਹੁਤ ਅੱਗੇ ਏਰੀਆ ਹੈ ਉਹ ਯਾਰ ਪੁੱਛ ਲਈਏ ਕਿਸੇ ਨੂੰ ਇੱਥੋਂ ਪੁੱਛ ਲਈਏ ਕਿਸੇ ਨੂੰ ਇੱਥੋਂ ਹਾਂਜੀ
ਜੀ ਤਾਂ ਆਫਿਸ ਯਾਰ ਅਸੀਂ ਜਾਇਆ ਆ ਜਿਹੜੀ ਸੀਗੀ ਯਾਨੀ ਕਿ ਉੱਥੇ ਮੀਟਿੰਗ ਸੀਗੀ ਉਹ ਅਸੀਂ ਕਰ ਆਏ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਰੋਜਨੀ ਮਾਰਕੀਟ ਜਿਹੜੀ ਮਤਲਬ ਬਹੁਤ ਮਸ਼ਹੂਰ ਹੈਗੀ ਦਿੱਲੀ ਦੀ ਤਾਂ ਸਰੋਜਨੀ ਮਾਰਕੀਟ ਤੁਹਾਨੂੰ ਉੱਥੇ ਲੈ ਕੇ ਚੱਲਦੇ ਇੱਥੇ ਦੇਖਦੇ ਹਾਂ ਕੀ ਹੈਗਾ ਵੈਸੇ ਸਾਨੂੰ ਇੱਕ ਦੋ ਬੰਦੇ ਮਿਲੇ ਹੈਗੇ ਹੈੱਡਫੋਨ ਵਾਲੇ ਸੀਗੇ ਓਰੀਜਨਲ ਕਹਿ ਰਿਹਾ ਸੀਗਾ ਪਹਿਲਾਂ 3000 ਗਿਆ 3000 ਤੋਂ 500 ਤੇ ਆ ਗਿਆ ਜੀ ਬੰਦਾ ਪਰ ਅਸੀਂ ਦਿੱਤੇ ਨਹੀਂ ਹੈਗੇ ਹੋਰ ਕੁਝ ਦੇਖਦੇ ਹਾਂ ਕੀ ਬਣਦਾ ਵਾ ਤੇ ਤੁਹਾਨੂੰ ਸਰੋਜਨੀ ਮਾਰਕੀਟ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਕੀ ਮਤਲਬ ਦਿਖਾਉਂਦੇ ਹਾਂ ਸਰੋਜਨੀ ਮਾਰਕੀਟ ਬਾਈ ਕਿੱਧਰੋਂ ਐਂਟਰੀ ਉਧਰੋਂ ਆ ਓਏ ਕੈਮਰਾ ਲੱਗਦਾ ਬੰਦ ਕਰਨਾ ਪੈਣਾ ਅੰਦਰ ਆ ਕੇ ਚਲਾਉਣਾ ਐਂਟਰੈਂਸ ਤੇ ਜੀ ਬੰਦ ਵਾ ਕੈਮਰਾ ਹੁਣ ਅੱਗੇ ਤੁਹਾਨੂੰ ਅੰਦਰ ਆ ਕੇ ਦਿਖਾਉਣਾ ਬਾਈ ਭੀੜ ਹੀ ਭੀੜ ਸਰੋਜਨੀ ਮਾਰਕੀਟ ਆ ਜਾਓ ਰੇਟ ਰੂਟ ਦੇਖਦੇ ਆ ਜਾਓ ਜੈਕਟ ਇੱਧਰ ਰੇਟ ਦੇਖੀ ਜੈਕਟ ਹੈਗੀਆਂ ਨੇ ਇੱਧਰ ਬਣੇ ਰਹੋ ਨਾਲ ਨਾਲ ਤੁਹਾਨੂੰ ਆਪਾਂ ਰੇਟ ਰੂਟ ਚੈੱਕ ਕਰਾਉਂਦੇ ਇੱਥੋਂ ਦੇ ਕੀ ਹਿਸਾਬ ਕਿਤਾਬ ਹੈਗੇ ਆ ਆਹ 200 ਰੁਪਏ ਕੁੜੀਆਂ ਦੇ ਟੋਪ ਕਿੰਨੇ ਘੰਟ ਲੱਗੇ 200 ਰੁਪਏ ਚਲ ਆ ਹੋਰ ਵੀ ਦੇਖਦੇ ਹਾਂ ਬਈ 150 ਦਾ ਪਜਾਮਾ ਕੁੜੀਆਂ ਦਾ ਵਾ ਕੁੜੀਆਂ ਦਾ ਹੀ ਆ ਉਹ ਯਾਰ ਬੜਾ ਸਸਤਾ ਨਹੀਂ ਕੰਮ ਵਾਹ ਵਾਈਟ ਜੈਕਟਾਂ ਬਈ ਮੁੰਡਿਆਂ ਦਾ ਸੂਟ ਉੱਧਰ ਵਾ ਮੇਰੇ ਹਿਸਾਬ ਨਾਲ ਵਰੋ ਨਾ ਸਾਹਮਣੇ ਸਾਹਮਣੇ ਆ ਜਾ ਘੁੰਮ ਲਓ ਬਸ 300 ਰੁਪਏ 300 ਰੁਪਏ ਜੈਕਟਾਂ ਨਹੀਂ ਯਾਰ ਨਹੀਂ ਬਈ ਗਰਮ ਆ ਯਾਰ ਗਰਮ ਆ ਬਈ 300 ਰੁਪਏ ਸਾਰੇ ਬ੍ਰਾਂਡਡ ਕੱਪੜਾ ਵੀ ਗਰਮ ਆ ਵਧੀਆ ਵਾ ਨਾ ਵੀਰ ਨਾ ਵੀਰ ਜੀ ਇੱਥੇ ਹਜੇ ਤੱਕ ਸਾਨੂੰ ਮੁੰਡਿਆਂ ਵਾਲਾ ਸੌਦਾ ਤਾਂ ਮਿਲਿਆ ਨਹੀਂ ਹੈਗਾ ਪ੍ਰੋਪਰ ਜਿਹੜਾ ਸਹੀ ਆ ਲੇਡੀਜ਼ ਤਾਂ ਬਾਈ ਭਰਿਆ ਹੀ ਪਿਆ ਹੋਇਆ 150-200 ਰੁਪਏ ਹਰੇਕ ਆਈਟਮ ਪਈ ਹੈ ਇੱਥੇ ਬੜੀਆਂ ਸੋਹਣੇ ਸੋਹਣੀਆਂ ਆਈਟਮਾਂ ਨੇ ਰੋਲਾ ਜ਼ਿਆਦਾ ਆ ਰਿਹਾ ਹੋਣਾ ਮੇਰੇ ਹਿਸਾਬ ਨਾਲ ਸਾਡੇ ਨਾਲ ਗੱਲਾਂ ਕਰਕੇ ਤੁਹਾਨੂੰ ਦਿਖਾਉਂਦੇ ਜ਼ਿਆਦਾ ਵਾ ਆਪਾਂ ਯਾਰ ਕੁੜੀਆਂ ਵਾਸਤੇ ਹੈ ਵਰੁਣ ਭਾਅ ਜੀ ਕਰ ਰਹੇ ਨੇ ਭਾਬੀ ਜੀ ਦੀ ਸ਼ੋਪਿੰਗ ਅਤੇ ਦਿਖਾ ਰਹੇ ਨੇ ਉਹਨਾਂ ਨੂੰ ਅਸੀਂ ਵਿਹਲੇ ਵਿਹਲੇ ਆਪਾਂ ਭਾਈ ਨੂੰ ਭਾਬੀ ਨੂੰ ਫੋਨ ਲਾ ਰਿਹਾ ਭਾਅ ਜੀ ਜਵੈਲਰੀ ਦੇਖੀ ਜਾ ਰਹੀ ਹੈ ਹਾਂਜੀ ਭਾਅ ਜੀ ਥੋੜ੍ਹੀ ਬਹੁਤ ਸ਼ੋਪਿੰਗ ਹੋ ਗਈ ਆ ਅੱਜ ਹੈੱਡਫੋਨ ਭਾਈ ਸ਼ੋਪਿੰਗ ਹੋ ਗਈ ਥੋੜ੍ਹੀ ਬਹੁਤੀ ਜਿਹੜੀ ਲੈਣੀ ਸੀਗੀ ਯਾਰ ਮੱਤ ਵੱਜੀ ਇਹ ਸਰੋਜਨੀ ਮਾਰਕੀਟ ਖਤਮ ਹੋ ਗਿਆ ਅਭੀ ਨਿਕਲੇਗੇ ਹਮ ਯਹਾਂ ਸੇ ਸੀ ਪੀ ਮਾਰਕੀਟ ਠੀਕ ਹੈ ਸੀ ਪੀ ਮਾਰਕੀਟ ਜਾਏਗੇ ਵਹਾਂ ਪੇ ਆਪਕੋ ਦਿਖਾਏਂਗੇ ਵਹਾਂ ਕਾ ਵੀ ਟਰਾਈ ਕਰ ਲੇਂਗੇ ਤਾਂ ਭਾਈ ਨਿਕਲ ਆਏ ਆਪਾਂ ਸਰੋਜਨੀ ਮਾਰਕੀਟ ਤੋਂ ਫਾਈਨਲੀ ਭਾਈ ਐਡਾ ਰਸ਼ ਆ ਬੈਗ ਲਿੱਤਾ ਆਪਾਂ ਝੋਲਾ ਲਿੱਤਾ ਝੋਲਾ ਅਤੇ ਸਮਾਨ ਹੋਰ ਵੀ ਮਤਲਬ ਦਿੱਤਾ ਬੈਗ ਦੇ ਵਿੱਚ ਹੀ ਪਾ ਲਿਆ ਆਪਾਂ ਸਾਰਾ ਠੀਕ ਹੈ ਹੁਣ ਬਸ ਫਿਰ ਯਾਰ ਉਹੀ ਉਹ ਤਕਲੇਸ਼ ਦੁਬਾਰਾ ਬਾਈ ਯਾਰ ਫਿਰ ਉੱਥੇ ਜਾਣਾ ਬਾਈ ਉਹੀ ਵਾਲੇ ਫਿਰ ਕੁੱਤਕਲੇਸ਼ 'ਚ ਫਸ ਗਏ ਹੋਏ ਅਸੀਂ ਦੁਬਾਰਾ ਫਿਰ ਮੈਟਰੋਂ ਚੇਂਜ ਕਰ ਕਰਕੇ ਮੱਤ ਵੱਜ ਰਹੀ ਹੈਗੀ ਆ ਪਲੇਟਫਾਰਮ ਵੀ ਬੜੇ ਉੱਪਰ ਨੀਚੇ ਨੇ ਅੰਡਰਗਰਾਊਂਡ ਹੀ 4-4 ਮੰਜ਼ਿਲਾ ਕੀਤਾ ਜਾਂਦਾ ਨੇ ਕੰਮ ਚਲੋ ਮਿਲਦਾ ਅੱਗੇ ਤੁਹਾਨੂੰ ਹਾਂਜੀ ਤਾਂ ਬਾਈ ਜੀ ਫਾਈਨਲੀ ਆ ਗਏ ਆਪਾਂ ਰੂਮ ਦੇ ਵਿੱਚ ਅਤੇ ਅੱਜ ਯਾਰ ਥੱਕ ਗਏ ਬਹੁਤ ਜ਼ਿਆਦਾ ਅਸੀਂ ਹਜੇ ਸੀ ਪੀ ਮਾਰਕੀਟ ਵੀ ਜਾਣਾ ਸੀਗਾ ਸੋਚਿਆ ਸੀਗਾ ਕਿ ਸੀ ਪੀ ਮਾਰਕੀਟ ਹੁਣ ਜਾਵਾਂਗੇ ਬਟ ਹੁਣ ਕੱਲ੍ਹ ਜਾਵਾਂਗੇ ਯਾਰ ਬਹੁਤ ਜ਼ਿਆਦਾ ਥੱਕ ਗਏ ਸੀ ਅੱਜ ਅਤੇ ਕੱਲ੍ਹ ਅਸੀਂ ਇੱਕ ਹੋਰ ਜਗ੍ਹਾ 'ਤੇ ਵੀ ਜਾਣਾ ਸੋਚਿਆ ਵਾ ਸ਼ੋਰ ਬਾਜ਼ਾਰ ਮਤਲਬ ਕਹਿੰਦੇ ਨਾ ਸਵੇਰੇ ਲੱਗਦਾ ਵਾ ਅਤੇ ਅਸੀਂ ਦੇਖਦੇ ਹਾਂ ਸਵੇਰੇ ਉੱਠ ਕੇ ਜੇ 4-5 ਵਜੇ ਉੱਠ ਕੇ ਅਸੀਂ ਜਾਇਆ ਗਿਆ ਤਾਂ ਕੱਲ੍ਹ ਉੱਥੇ ਜਾਵਾਂਗੇ ਅਤੇ
ਉੱਥੇ ਤਾਂ ਵਲੌਗ ਬਣਾਵਾਂਗੇ ਜੇ ਵੀਡੀਓ ਬਣਾ ਹੋ ਸਕੀ ਯਾਨੀ ਕਿ ਠੀਕ ਹੈ ਜੇ ਬਣਾ ਪਾਏ ਤਾਂ ਵੀਡੀਓ ਉੱਥੇ ਦੀ ਜ਼ਰੂਰ ਬਣਾਵਾਂਗੇ ਜੇ ਨਹੀਂ ਬਣਾ ਪਾਏ ਤਾਂ ਨਹੀਂ ਬਣਾਵਾਂਗੇ ਜੀ ਅਤੇ ਸੀ ਪੀ ਕੱਲ੍ਹ ਜਾਵਾਂਗੇ ਕੱਲ੍ਹ ਵੀ ਵਲੌਗ ਬਣਾਵਾਂਗੇ ਨਵਾਂ ਤਾਂ ਅੱਜ ਆਪਾਂ ਜਿਹੜਾ ਹੈ ਵਲੌਗ ਹੈਗੇ ਇਹਨੂੰ ਇੱਥੇ ਹੀ ਆਪਾਂ ਖਤਮ ਕਰਦੇ ਹਾਂ ਜੀ ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਮਤਲਬ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿੱਲੀ ਡੇ 2 ਦੇ ਵਿੱਚ ਅਤੇ ਆਪ ਲੋਕ ਨੂੰ ਪਿਆਰ ਦਿਓ ਠੀਕ ਹੈ ਜਿੰਨਾ ਹੋ ਸਕਦਾ ਵਾ ਸ਼ੇਅਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਇਹ ਕਹਿਣਾ ਹੀ ਹੈ ਯਾਰ ਇਹ ਤੁਸੀਂ ਆਪਣੇ ਆਪ ਤੁਹਾਡੇ ਦਿਲ 'ਤੇ ਤੁਸੀਂ ਕਰਨਾ ਨਹੀਂ ਕਰਨਾ ਠੀਕ ਹੈ ਸਾਡਾ ਕਹਿਣਾ ਫਰਜ਼ ਹੁੰਦਾ ਵਾ ਤੁਸੀਂ ਕਰੋ ਜੇ ਤੁਹਾਨੂੰ ਸਹੀ ਲੱਗਿਆ ਜੇ ਨਹੀਂ ਸਹੀ ਲੱਗਿਆ ਕਮੈਂਟ ਕਰੋ ਵੀਰੇ ਯਾਰ ਕਿ ਆ ਇੰਪਰੂਵ ਹੋਈ ਆ ਮਤਲਬ ਇੰਪਰੂਵਮੈਂਟ ਕਰਦਾ ਜਾਂ ਕੁਛ ਵੀ ਠੀਕ ਹੈ ਚੇਂਜ ਜੋ ਵੀ ਕਰਨਾ ਕਰ ਲਓ ਤੁਸੀਂ ਦੱਸੋ ਮੈਨੂੰ ਅਤੇ ਆਪਾਂ ਆਪ ਲੋਕ ਨੂੰ ਕਰਦੇ ਖਤਮ ਮਿਲਦਾ ਅਗਲੇ ਵਲੌਗ 'ਚ ਤਦ ਤੱਕ ਗੁੱਡ ਬਾਏ।